दोस्तों मैं वीर भरा वाली पिजन ब्लॉग जी अज असी आए हैं जी 186 9L जी उस्ताद बाबा फैज भट्टी उन्होंने बेटे के कोल जी मुहम्मद मुमताज साहब को जी बहुत अच्छे उस्ताद ने बड़े लैजेंड खिलाड़ी ने जी तो बड़ा इन्हों का नाँ है जी चढ़ते पंजाब चु आए ने जी फिरोजपुर चू सारा पूछने दसने उतों कितों आए हैं तो ज़्यादा सारा तुम तरफ उस्ताद करवाने जी असलाम वालेकुम उस्ताद जी वालेकुम सलाम जी उस्ताद जी पहले तो सारा अपना तारफ करवाओ जी पिछो जिला फिरोजपुर तहसील मुक्तसर पिंड नूरपुर कुरपाल के अच्छा जी फैजामन पट्टी दा मैं पुत्र हां अच्छा जी ते हुन ते 186 नाल च बैठे हां हां जी ए ओथों ला के इंडिया तो कूतर साडे कोले टुरे आंदे ने जी ए जेड़ा बुड्ढा कूतर सी पहला इनां दा प्यो हां जी ए ओथों गोगा माछी ले आया सी अच्छा जी ए उन दे विचों अगा सारे बने सी जी कूतरी असी ल्यांदी सी बीलो जट को अच्छा जी ओ लाई सी नाल जी गुंगे हुए ने कूतर हिंदुस्तान चो आया सी आया बूरे से उथो लिया ला के इस घर की कूतरी से लाया सी गुंगे बने खटियां खांदा सी यानी ओथो फिर नसल अगर टुरी आई फिर एक तोते सी हाँ जी तोते सी जेड़े ए नीमी दे सी चिटियां खांदे सी जी कने चिटियां खांदे हुंदे सी कोई विचों कढ़ भी जांदे सी हाँ जी ते ए नीमी उड़दे सी जद रासी दिनां दे विच आते ना हाँ जी उन्हां नूं उड़ा नहीं देंदे सी ओह चंगे होके बाद जांदे सी ते जेड़े सी अग बार दी ए गूंगे सी जेड़े ए उच्चे उड़दे सी अधिकारों उतां जी ये फिर चंगे होके भी उड़ते ये कैंठे वाले जेड़े सी ये हर उड़ाई उड़ते सी तो चीड़े ने बहुत सी इन्ने चीड़े भी ये कुटीजन ला पैंदे तो विश भी जाते जमीन न लग जाते कूतरन जुतन का चारा हर वेले ही करते रहते जे इन्हों मलूम होंदा भी बाला ए ज्यादा तो ये उन्हें तो पासा भी कर जाते अच्छा पासा करके आप पर लुक के टुरे फिरना चक्कर देगा जाके डुबते खलो रहे एक पासे होते कमजोर तो होंगे उन्हें नाल हार जाता अच्छा। कमजोर दिलों हो जाता हार जाता फिर उतो आते मुरे मरे भी फिर उतो ठप्पे मार दे भी असी है गए हैं आते में यानी फिर चंगे होके साढ़े को बद सा प्यो भी छड़ता फिर असी भी फिर अगर छड़ी गए तो ये मशहूर हो गया पाकिस्तान पूरे हूँ उन्होंने आ सारे पै ने सा चंगे सोहने होके उड़ी जाते हैं ये तो मैं गल सुना सरदार सदीक वाली वो सानू इन्होंने रात के 11 बजे तीन दिन हरिया देता अच्छा जी मैं फड़ लिया अच्छा। कोई गल नहीं सांझी नहीं की थी। मैं सांझी नहीं करनी थोड़ा वाह जा मेरा मुढ़ भी ना मुड़ा है मेरा वाह गया थोड़े मुढ़ मुड़ा ये बच्चा जेड़ा सी ऐ शाखे का भरा ये तीन दिन उड़िया तीन दिन ही बाल बदाम देंदे छड़ दो हरदा नहीं बज जाता 9 बजे तक कुटी गया बेरिया चढ़ जाता पैर नहीं लाता जी मैं यार थोड़ा उड़िया तो मार नहीं खानी है नहीं जी मेरे नाल सी सुलेमान माछी अच्छा जी यार अल्लाह खरे केड़ा कम्मा ते राजी तू छड़ दे उन्होंने कोल 100 रुपया 5000 मुंड सौ का 5000 का फर्क बड़ा सी जी मैं कह अरे 100 रुपया तो आप लावे आप मसीते दे दिए तू छड़ दे यार जी 5000 कोलो लाया सवेरे छड़ दिता जी कूतर से जेड़ा 5 बजे बजे उन्होंने घरे टांगी चुक के बारे जी जेड़ा 3 दिन हरदा रहा 5 बजे बजा 3 रुपये भी कह रहे साढ़े ने उन्होंने लाए चंगे आप ही लाई गए जी टांगी चाहते बाले ये बच्चा सी जेड़ा ये रात फिर रोल बोले असी बाया दड़ा यानी असी सारा जुक लिया वो बच्चा मोड़ के शायके जाके छालियां कूतरा मैं अगले दिन फिर चढ़ता
उन्हें चाली दे चाली लम्बे कर दिते बच्चा फिर रात उत्थे रुल गया। अच्छा वो फिर सरदार सदीक ने बाहर लाता सी उन्हें खुडे से पाया जी। वो मैंने दसा अपने कमरदीन ने कमरदीन माची सी उन्हें फिर मैंने दसा भी वो बच्चा इन्हें बाल है तो तू इन्हें तू मांग। वो ईमानदार बंदा से क्या देना सी उन्हें मैंने वो आंदा भतीजो लियांदा सी चुरस तो धीरे वाला ना निकला तो खेड़ आ रहा सी। मैं चलो ये आ जेड़ा तो बखाया उन्दा सक्का प्रा है। लाम इन्ना च बहुत बहुत सेंट। अच्छा तो कबूतरबाजी जेड़ी सी कबूतरबाजी तुसी वाल साहब दे हाथ दी करदे? ए वाल साहब दे हाथ ठीक ओही जेड़ा चढ़दे पंजाब च हाथ आया सी ओही देसी गोली ओही देसी मजून। अच्छा जी ओही देसी पानी। अच्छा ओ मजून दा की हाल है अपनी दा के भी कबूतर पूरा या की ओ जी हुंदा ए हुंदा भी 11 तो कबूतर जो लंघ जांदा है ना हां जी फिर ओ ना मुक्कन देंदी हां जी ना ओ थक्कन देंदी हां जी कबूतर शाम नु भी आंदा तो पूरे दा पूरा ही आंदा पूरे दा पूरा ही आंदा ओ मजून दा कमार है। अच्छा जी ते ओ फिर जुल बना के हुंदी तो ए मजून बनाई सुवाइयां ने सारियां पै जांदियां। अच्छा जी ओ बना के कोट फाड़ के फिर ओ मजून असी बना लेने। अच्छा जी ਉਹ ਜਾਣ ਲੱਗੇ ਨੂੰ ਛੋਲਿਆਂ ਦੇ ਦਾਣੇ ਜਿੰਨੀ ਗੋਲੀ ਜੀ ਸਾਂਗੇ ਸਿੱਟੀ ਪਾਣੀ ਦੇ ਦਿੱਤੇ ਬਦਾਮਾਂ ਦੀ ਕੋਈ ਲੋੜ ਨਹੀਂ। ਅੱਛਾ ਜੀ ਉਹ ਗੋਲੀ ਜਿਹੜੀ ਉਹ ਸ਼ਾਮ ਤਾਈਂ ਕਬੂਤਰ ਨੂੰ ਮੁੱਕਣੀ ਨਹੀਂ ਜੀ ਨਾ ਕਮਜ਼ੋਰ ਹੋਣ ਦੇ ਜੀ ਇਹ ਲਾਮ ਨੂੰ ਪੈ ਫਿਰ ਤਾਂ ਹੀ ਝੋਟਿਆਂ ਵਰਗੇ ਬਣ ਜਾਂਦੇ ਸੀ ਨਾ ਜੀ ਫਿਰ ਯਾਦ ਅਸਾਂ ਨਾ ਤਰ ਟੁਰੇ ਫਿਰ ਪਾਸੇ ਭਾਂਡੇ ਫਿਰਦੇ ਟੁਰੇ ਫਿਰਦੇ ਭਾਵੇਂ ਸੋਤੇ ਨੂੰ ਹਰੇ ਅਗਲਾ ਇਹਨਾਂ ਨੇ ਜੁੱਤੀ ਲੈਣਾ। ਅੱਛਾ ਇਹਨਾਂ ਨੂੰ ਕਮਜ਼ੋਰੀ ਨਹੀਂ ਆਉਂਦੀ ਉਹਦੇ ਨਾਲ ਤੇ ਜਿਹੜੀ ਸੀ ਆ ਗੋਲੀ ਇਹ ਦੇਣ ਲੱਗ ਪਏ ਹਾਂਜੀ ਇਹ ਗੋਲੀ ਵੀ ਮੇਰੇ ਵਾਲ ਸਾਹਿਬ ਬਣਾਈ ਸੀ ਜੀ ਇਹਦੇ ਮਰਨ ਤੋਂ ਬਾਅਦ ਅਸੀਂ ਇਹ 15-16 ਸਾਲ ਉਹ ਗੋਲੀਆਂ ਉਹਦੀਆਂ ਬਣੀਆਂ ਹੀ ਦਿੰਦੇ ਰਹੇ ਬਾਬੇ ਜੀ ਹੋਰਾਂ ਦੇ ਹਾਂਜੀ ਉਹ ਹੀ ਦਿੰਦੇ ਸੌਦੇ ਰਲੇ ਹੋਏ ਖਰਾਬ ਨਹੀਂ ਹੁੰਦੇ ਨਹੀਂ ਉਹ ਗੋਲੀ ਖਰਾਬ ਹੁੰਦੀ ਨਹੀਂ ਭਾਵੇਂ 100 ਸਾਲ ਪਈ ਰਹੇ। ਅੱਛਾ ਦੇਸੀ ਆਦਿ ਗੋਲੀ ਦੇਸੀ ਦੇਸੀ ਚੀਜ਼ਾਂ ਸਾਰੀ ਜੀ ਦੇਸੀ ਠੀਕ ਹੈ ਤੇ ਕਬੂਤਰਾਂ ਨੂੰ ਪਾਣੀ ਸ਼ਾਣੀ ਵੀ ਬਣਿਆ ਲਾਂਦੇ ਬਣਿਆ ਠੀਕ ਉਹ ਵੀ ਬਾਬੇ ਜੀ ਹੋਰਾਂ ਦੇ ਹੱਥ ਬਾਬੇ ਫੈਜ਼ ਵਾਲੇ ਹੱਥ ਬਾਬਾ ਫੈਜ਼ ਪੱਟੀ ਕਿਰਪਾਲ ਕੇ ਆਲਾ ਜੀ ਠੀਕ ਹੋ ਗਿਆ ਜੀ ਤੇ ਜਿਹੜਾ ਤੁਸੀਂ ਗੱਲ ਕਰ ਰਹੇ ਸੀ ਬਾਬੇ ਸੁਲੇਮਾਨ ਵੀ ਨਾਲ ਤੁਹਾਡੇ ਤਲਕ ਸੀ ਬਾਬਾ ਸੁਲੇਮਾਨ ਦਾ ਹੀ ਪਿੰਡ ਉੱਥੇ ਤੁਹਾਡੇ ਨਾਲ ਹੀ ਸੀ ਜੀ ਇਹ ਬਾਬਾ ਸੁਲੇਮਾਨ ਤੋਂ ਉੱਥੋਂ ਦੁਰੇਦਾ ਸੀ ਅੱਛਾ ਜੀ ਇਹ ਇਹ ਤਾਂ ਇੱਥੇ ਆ ਤੇ ਫਿਰ ਅਗਾ ਮੇਰੇ ਵਾਲ ਸਾਹਿਬ ਨਾਲ ਵੀ ਇਹਨਾਂ ਦਾ ਰਿਹਾ ਸਲਾਮ ਦਾ ਹਾਂਜੀ ਤੇ ਅੱਗੋਂ ਫਿਰ ਮੈਂ ਵੀ ਉਹਨਾਂ ਦੇ ਕੋਲ ਜਾਂਦਾ ਆਉਂਦਾ ਰਿਹਾ ਚੰਗਾ ਬੰਦਾ ਸੀ ਜਿਹਨੂੰ ਚੰਗਾ ਆਉਂਦੇ ਨੇ ਜੀ ਬੇਈਮਾਨ ਨਹੀਂ ਸੀ ਬਿਲਕੁਲ ਇਮਾਨਦਾਰ ਬੰਦਾ ਸੀ ਜੀ ਉਹਨੂੰ ਤੁਸੀਂ ਉਹਦੇ ਫਿਰਦੇ ਤੋਂ ਵੀ ਆਸ ਹੈ ਨਾ ਤੇਰਾ ਹਰ ਗਿਆ ਤੁਹਾਨੂੰ ਹਰ ਗਿਆ ਉਹ ਇਸ ਕਿਸਮ ਦਾ ਆਦਮੀ ਸੀ ਰੌਲਾ ਨਹੀਂ ਸੀ ਉਹ ਤਾਂ ਸ਼ੌਕ ਕਰਦਾ ਸੀ ਤੇ ਕਬੂਤਰ ਵੀ ਉਹਦੇ ਕੋਲ ਢੇਰ ਚੰਗੇ ਸੀ ਘਣੇ ਚੰਗੇ ਸੀ ਅਸੀਂ ਬਾਜੀ ਛੱਡ ਕੇ ਆਰਜਤ ਕਰਕੇ ਅਗਲੇ ਪਿੰਡੋਂ ਵੀ ਹੋ ਕੇ ਤੇ ਅਸੀਂ ਇੱਥੇ ਆਏ ਤੇ ਉਸ ਵੇਲੇ ਤਾਂ 5:30 ਤਾਂ ਉੱਤੇ ਟਾਈਮ ਸੀ 6 ਦਾ ਟਾਈਮ ਹੋਇਆ ਖੜਾ ਸੀ ਜਦੋਂ ਕਬੂਤਰ ਅਸੀਂ 3 ਵੇਖੇ ਨੁਕਰਾਂ 'ਚ ਖੜੇ ਆਪ ਅਸੀਂ ਬੁਆਏ ਆ ਕੇ ਨਹੀਂ ਜਦੋਂ ਤੁਸੀਂ ਗਏ ਤਾਂ ਕਬੂਤਰ ਤੁਸੀਂ ਛੱਡ ਕੇ ਗਏ ਛੱਡ ਕੇ ਬਾਬਾ ਕੀ ਆਂਦਾ ਸੀ ਤੁਹਾਨੂੰ ਬਾਬਾ ਉਹ ਬਾਬੇ ਨੂੰ ਮੈਂ ਆਖਿਆ ਵੀ ਇਹਨਾਂ ਨੂੰ ਬਾਬੇ ਦਾ ਕੌਣ ਹਾਂਜੀ ਆਪਾਂ ਤਾਂ ਜਾਂਦੇ ਪਏ ਅੱਛਾ ਜੀ ਤੁਹਾਡਾ ਪੁੱਤਾ ਪਾ ਕੇ ਬਾਵਾਂਗੇ ਸਵੇਰੇ ਸਾਂਝਰੇ ਕਬੂਤਰ ਛੱਡਣ ਤੋਂ ਪਹਿਲੇ ਜਾ ਅਸੀਂ ਤਾਂ ਜੀ ਉਦੋਂ ਅੱਧਾ ਘੰਟਾ ਪਿੱਛੋਂ ਜਾ ਤੇ ਛੱਡੇ ਨਾ 86 ਉਹਨਾਂ ਨੂੰ ਇਹ ਅੱਧਾ ਘੰਟਾ ਪਹਿਲਾਂ ਅਸੀਂ ਛੱਡ ਕੇ ਗਏ ਇਹਨਾਂ ਨੂੰ ਛੱਡ ਕੇ ਉਹ ਬਾਜੀ ਤੇ ਜਾ ਕੇ ਬਾਜੀ ਤੇ ਜਾ ਤੇ ਅਸੀਂ ਛੱਡੀ ਬਾਜੀ ਅੱਛਾ ਜੀ 86 ਉੱਥੋਂ 2.5 ਮੀਲ ਪੰਦ ਬਣਦਾ ਅੱਛਾ ਜੀ ਤੇ ਇਹ ਫਿਰ ਬਾਬੇ ਸੁਲੇਮਾਨ ਉਹ ਆਂਦਾ ਮੈਨੂੰ ਵੀ ਇਹ ਪੋਤਾ ਪਾ ਕੇ ਬਾਵਾਂਗੇ ਮੈਂ ਕਿਹਾ ਲੋਹੇ ਦੇ ਬਣੇ ਨੇ ਅੱਛਾ ਜੀ ਤੂੰ ਮੈਨੂੰ ਆਂਦਾ ਪੁੱਤੇ ਲੋਹੇ ਦੇ ਨੇ ਤਵੇ ਦੇ ਪਿਆਣ ਨੂੰ ਪੌੜੀ ਪੈਂਦੀ ਹੈ ਹਾਂਜੀ ਬਾਹਰ ਨਹੀਂ ਖਲੋਂਦੇ ਹਾਂਜੀ ਪਿੰਡੇ ਡਾਈ ਨਹੀਂ ਦਿੰਦੇ ਹਾਂਜੀ ਉਹ ਫਿਰ ਵਾਕਿਆ ਹੀ ਅਸੀਂ ਜਦੋਂ ਆਏ ਨਾ ਤੇ ਕਬੂਤਰ ਮੈਨੂੰ ਆਂਦਾ ਵੀ ਧਿਆਨ ਮਾਰ ਬਾਹਰ ਰੱਖ ਜੇ ਸੀ ਰੇਤਲਾ ਜਗ੍ਹਾ ਜੀ ਤੋ ਅਸੀਂ ਤੁਰੇ ਆਣਿਆ ਵਿੱਚੋਂ ਤੇ ਮੈਨੂੰ ਆਂਦਾ ਪੁੱਤ ਮਾਰ ਧਿਆਨ ਜੀ ਤੇ ਜੋ ਮੈਂ ਨਿਗਾਹ ਮਾਰੀ ਨਾ ਤੇ ਇੱਕ ਮੈਨੂੰ ਦਿਸਿਆ ਅੱਛਾ ਜੀ ਮੈਂ ਕਿਹਾ ਵੀ ਵਾਕਿਆ ਇੱਕ ਤਾਂ ਖੜਾ ਹੈ ਹਾਂਜੀ ਅਜ਼ਾਇਰ ਮਾਚੀ ਸੀ ਮੇਰੇ ਨਾਲ ਜੀ ਉਹ ਆਂਦਾ ਜਿਸਦਾ ਹੀ ਮੈਂ ਕਿਹਾ ਉਹ ਖੜਾ ਹੋਇਆ ਅੱਛਾ ਜੀ ਉਹ ਆਂਦਾ ਵਾਕਿਆ ਵੀ ਕਬੂਤਰ ਤੇ ਮੈਂ ਜਿਵੇਂ ਦੱਸੇ ਸੋ ਮੈਂ ਉਹ ਮੈਨੂੰ ਆਂਦਾ ਪੁੱਤ ਇਸ ਚੁੰਡ 'ਚ ਨਿਗਾਹ ਮਾਰ ਕੋਈ ਇੱਥੇ ਵੀ ਖੜਾ ਹੋਵੇ ਅੱਛਾ ਜੀ ਉਹ ਮੈਂ ਉੱਧਰ ਵੇਖਿਆ ਨਾ ਤੇ ਉੱਥੇ ਉਹ ਕਾਲਾ ਚੀਨਾ ਕਬੂਤਰ ਉੱਧਰ ਖੜਾ ਅੱਛਾ ਜੀ ਮੈਂ ਚਿੱਟਾ ਨਹੀਂ ਦਿਸਿਆ ਉਹ ਸ਼ਾਖ ਖਾਸ ਅੱਛਾ ਜੀ ਮੈਂ ਚਿੱਟਾ ਨਹੀਂ ਤਾਇਆ ਦਿਸਿਆ ਉਹ ਮੈਨੂੰ ਆਂਦਾ ਇੱਥੇ ਨਿਗਾਹ ਮਾਰ ਹਾਂਜੀ ਉਹ ਹੀ ਮੈਂ ਆਪਦੇ ਉੱਤੇ ਨਿਗਾਹ ਮਾਰੀ ਤੇ ਉਹ ਵੀ ਖੜਾ ਅੱਛਾ ਇਹ ਫਿਰ ਤਿੰਨੇ ਅਸੀਂ ਆਪ ਬੁਆਏ ਬਾਕੀ ਤੇ ਇਹ ਨਹੀਂ ਮੈਨੂੰ ਪਤਾ ਵੀ ਉਹਨੇ ਉਹਨਾਂ ਨੂੰ ਫਿਰ ਕੀ ਦਿੱਤਾ ਜਾਂ ਕੀ ਨਾ ਦਿੱਤਾ ਅੱਛਾ ਜੀ ਦੇਖ ਕੇ ਤੇ ਉਹਨੇ ਵਿਹੜੇ ਛੱਡ ਦਿੱਤੇ ਕਬੂਤਰ ਖੋਲ ਦਿੱਤੇ ਉਹ ਉਹਦੇ ਨਾ ਮਕਾਨ ਨਵੇਂ ਪਾਏ ਸਾਸ ਜੀ ਤੇ ਉਹ ਇੰਨਾ ਇੰਨਾ ਹੇਠੋਂ ਵਾਧਾ ਵਧਿਆ ਹੋਇਆ ਸੀ ਹਾਂਜੀ ਇੰਨਾ ਇੰਨਾ ਉੱਚਾ ਤਿੰਨ ਤਿੰਨ ਚਾਰ ਚਾਰ ਵਾਰ ਨਾ ਜ਼ਮੀਨ ਤੋਂ ਉੱਚਾ
ਜਿਵੇਂ ਉਹਨੇ ਛੱਡਿਓ ਆਪਦਾ, ਉਹਨਾਂ ਨੂੰ ਉਹਨੇ ਪਤਾ ਨਹੀਂ ਕੀ ਦਿੱਤਾ ਕੀ ਨਾ ਦਿੱਤਾ, ਉਹਨੇ ਬਾਹਰ ਉੱਤੇ ਛੱਡ ਦਿੱਤੇ। ਉਹ ਵਾਧਿਆਂ ਜਾਂ ਤਾਂ ਉੱਥੇ ਬਹਿ ਗਿਆ, ਪਿੰਡੇ ਕੁਰਕਣ ਲਾ ਪਿਆ, ਚੰਗੇ ਭਲੇ ਉਹਨਾਂ ਨੂੰ ਕੁਛ ਵੀ ਅੱਲਾ ਜਾਣੇ। ਮੈਂ ਵੇਖ ਕੇ ਹੈਰਾਨ ਵੀ ਇਹ ਕਬੂਤਰ ਅੱਲਾ ਜਾਣੇ ਕਿਸ ਕਿਸਮ ਦੇ ਨੇ, ਵੀ ਤੀਆ ਸਾਰਾ ਦੇਹ ਗਾ ਲਿਆ ਇਹਨੇ ਅੱਗ ਭਰ ਦੀ ਚ। ਆਰਜਿਤ ਹੋ ਗਈ, ਸਾਡਾ ਤਾਂ 5:30 90 'ਚ ਬਹਿ ਗਿਆ ਉੱਪਰੇ ਪਿੰਡ 'ਚ, ਇਹ ਅਜੇ ਵੀ ਉੱਤੇ ਖੜੇ ਨੇ। ਚੰਗੇ ਕਬੂਤਰ ਜਾਣੇ ਜਿਹੜੇ ਚੰਗੇ ਨੇ ਨਾ, ਉਹ ਤਾਂ ਸੁਲੇਮਾਨ ਦੇ ਕਬੂਤਰ ਬਹੁਤ ਚੰਗੇ ਬਹੁਤ ਕੌੜੇ ਸੀ, ਬਾਹਰ ਨਹੀਂ ਸੀ ਖਲੋਂਦੇ, ਪਿੰਡ ਉਡਾ ਨਹੀਂ ਦਿੰਦੇ ਸੀ ਜੀ। ਹਾਂ ਚੰਗੇ ਸੀ। ਹੋਰ ਜਿਹੜੀਆਂ ਤੁਸੀਂ ਇੱਥੇ ਕਬੂਤਰਬਾਜ਼ੀ ਕਰਦੇ ਹੋ, ਤੁਸੀਂ ਬਾਹਰ ਜਾ ਕੇ ਕਬੂਤਰ ਉਡਾਉਂਦੇ ਹੋ, ਠੀਕ ਹੈ, ਬਾਹਰ ਜਾ ਕੇ ਜਿਵੇਂ ਕਬੂਤਰ ਛੱਡਦੇ ਹੋ, ਉਹ ਤੁਸੀਂ ਗਰਮ ਕਰਕੇ ਛੱਡਦੇ ਹੋ ਕਿ ਉਹ? ਨਹੀਂ, ਅਸੀਂ ਤਾਂ ਪਹਿਲੇ ਹੱਥ 'ਤੇ ਉਡਾਉਂਦੇ ਰਹੇ ਹਾਂਜੀ ਹੁਣ ਤੱਕ, ਹਾਂਜੀ, ਤੇ ਹੁਣ ਆ ਕੇ ਅਗਾਂ ਨਵੇਂ ਜਿਵੇਂ ਜਿਵੇਂ, ਹਾਂਜੀ, ਯਾਨੀ ਉਹ ਜਿਹੜਾ ਹੱਥੇ ਹਾਂਜੀ ਸਾਡੇ ਵਾਲਦਾਰਾ, ਹਾਂਜੀ, ਉਹਨੂੰ ਇਹ ਨਹੀਂ ਅਪੜਦਾ। ਅੱਛਾ ਜੀ। ਆ ਜਿਹੜਾ ਹੁਣ ਆ ਨਵੇਂ ਚੱਲੇ ਫਿਰਦੇ ਨਾ, ਇਹ ਨੀ ਉਹਨੂੰ ਪਹੁੰਚਦੇ, ਉਹ ਹੱਥ ਜਿਹੜਾ ਉਹ ਅਜੀਬ ਹੀ ਹੈ। ਅੱਛਾ ਜੀ। ਉਹਦੇ ਤੇ ਕਬੂਤਰ ਸਵੇਰੇ ਉੱਡ ਗਿਆ, ਹਾਂਜੀ, ਉਹ ਫਿਰਦਾ, ਉਹਨੂੰ ਇੱਕ ਤਾਂ ਤਲਕ ਕੋਈ ਨੀ, ਹਾਂਜੀ, ਨਿਕਲਦੇ ਨਹੀਂ। ਆ ਜਿਹੜੇ ਨੇ ਤਾਂ ਅਗਲੋ ਬਦਲ ਕਰ ਦਿੰਦੇ ਨੇ, ਉਹਨਾਂ ਦੇ ਦਿਮਾਗ ਹੀ ਨਹੀਂ ਰਹਿੰਦੇ, ਜੇ ਕਲੇ ਨੇ ਨਹੀਂ ਤਾਂ ਉਹ ਗਏ। ਅੱਛਾ ਜੀ। ਉਹਦੇ ਨਾਲ ਇਹ ਨਹੀਂ ਹੁੰਦੇ ਜੀ, ਇਹ ਗੂੰਗਿਆਂ ਦਾ ਕੰਮ ਸੀ, ਗਏ ਨੇ ਇਸ ਪਿੰਡ ਤੇ ਗਏ ਨੇ, ਇੱਥੇ ਛੱਡ ਤੇ 79 ਮੇਰੇ ਪਿਓ ਨੇ ਛੱਡਿਆ, ਹਾਂਜੀ, ਗੂੰਗਾ। ਅੱਛਾ ਜੀ। ਤੇ 38 ਵਾਲਿਆਂ ਵੱਲੋਂ ਕਿਆ ਇਹਦਾ ਇਸ ਕਬੂਤਰ ਦਾ ਗੂੰਗੇ ਦਾ ਭਾਣ ਜਿਹਾ ਸੀ, ਇੱਥੋਂ ਫੜ ਕੇ ਲਗਾਇਆ ਸੀ ਬੱਚਾ, ਉਹ ਪੱਠੀ ਨਿਕਲੀ ਸੀ, ਉਹਦਾ ਇਹ ਕਢਾਇਆ ਸੀ ਪਿੜ ਬਿੜੀਆ। ਤੇ ਜਾਨੇ ਨੇ ਛੱਡਿਆ ਸੀ ਖੱਟੀਆਂ ਅੱਖਾਂ ਦਾ ਕਾਲਾ ਚੀਨਾ, ਇਹ 79 ਵਿੱਚ ਇਕੱਠੇ ਹੋਏ ਤਿੰਨੇ, ਉਹ ਵੀ ਉੱਧਰ ਵੱਧਦਾ ਫਿਰਿਆ, ਇਹ ਪਿੜ ਪਿੜੀਆ ਇੱਧਰ ਵੱਧਦਾ ਫਿਰਿਆ, ਗੂੰਗੇ ਨੇ ਆਹ ਇਲਾਕਾ ਸਾਰਾ ਹੀ ਜੁੱਤਿਆ ਸੀ। ਅੱਛਾ ਜੀ। ਇਹ ਤਿੰਨੇ 79 'ਚ ਹੋ ਗਏ ਰੱਬੀ ਇਕੱਠੇ। ਅੱਛਾ ਜੀ। ਔਰ ਜਿਸ ਬਾਕੀਆਂ ਦੀ ਤੋਂ ਹੋ ਗਈ, ਤਿੰਨੇ ਰਹਿ ਗਏ। ਹਾਂਜੀ। ਇਹ ਚੀਨਾ ਇਸ ਨੁੱਕਰ 'ਚ ਜਾਂਦਾ ਸੀ ਜਾਣੇ ਵਾਲਾ, ਹਾਂਜੀ, ਤੇ ਪਿੜ ਪਿੜੀਆ ਇੱਥੇ ਜਾਂਦਾ ਸੀ ਜੀ, ਤੇ ਇਹ ਜਿਹੜਾ ਸੀ ਗੂੰਗਾ ਇਹ ਇੱਥੇ ਸੀ ਪਿੰਡ ਉੱਥੇ ਜਾਂਦਾ ਸੀ, ਯਾਨੀ ਤਿੰਨੇ ਹੀ ਆਪੋ ਆਪ ਇੱਕ ਦੂਜੇ ਨੂੰ ਰਾਹ ਲੱਭਦੇ ਸੀ ਰਾਵਣ ਦਾ ਜੀ। ਇਹ ਆ ਕੇ ਤੇ ਛੇਕੜ ਬਾਕੀ ਫਿਰ ਜਾਣੇ ਵਾਲਾ ਸੀ ਜਿਹੜਾ, ਇਹ ਇੱਥੇ ਬਾਹਰ ਤਲਾਅ ਦੇ ਨਾਲ ਡਿੱਗਿਆ ਜੀ, ਮਰ ਗਿਆ ਸੀ। ਇਹ ਗੂੰਗਾ ਸੀ ਜਿਹੜਾ, ਇਹ ਫਿਰ ਇੱਥੇ ਜਾਣ ਲੱਗ ਪਿਆ ਪਿੜ ਪਿੜੀਆ, ਇੱਥੇ ਜੋਗ ਸੀ ਉੱਥੇ ਜਾਣ ਲੱਗ ਪਿਆ। ਛੇਕੜ ਆ ਕੇ ਤੇ ਦੋਵੇਂ ਇਵੇਂ ਹੋ ਗਿਆ, ਬੈਂਡ ਹੋ ਗਿਆ ਦੋਵਾਂ ਦਾ, ਗੂੰਗਾ ਉੱਤੋਂ ਚੱਲ ਪਿਆ ਵੀ ਮਰ ਗਿਆ ਉਹ ਵੀ ਐਂ ਕਰਦਾ ਵੀ, ਤੇ ਇਹ ਪਿੜ ਪਿੜੀਆ ਸੀ ਜਿਹੜਾ, ਇਹ ਵੀ ਇਵੇਂ ਆਉਂਦਾ ਪਿਆ ਸੀ ਵੀ ਇਹ ਵੀ ਨੱਕੋ ਨਾਕੀ ਸੀ, ਇਹ ਇੱਥੋਂ ਆ ਕੇ ਗਲੀ ਨੂੰ ਮੜ ਗਿਆ ਤੇ ਗਲੀ 'ਚ ਅੱਗੋਂ ਮਕਾਨ ਆ ਗਿਆ ਤੇ ਮਕਾਨ ਦੇ ਉੱਤੋਂ ਲੰਘ ਗਿਆ, ਅਗਲੇ ਪਾਸੋਂ ਫਿਰ ਉੱਥੇ ਕੀ ਹੋ ਗਿਆ, ਅਖੀਰ ਆਉਂਦਿਆਂ ਪਿੜ ਪਿੜੀਆ ਸੀ ਜਿਹੜਾ, ਇੱਕ ਜੰਗਲਾ ਸੀ ਉਹ ਜੰਗਲੇ 'ਚ ਡਿੱਗਿਆ। ਇਹ ਮੇਰੇ ਪਿਓ ਨੇ ਫਿਰ ਅੱਗੋਂ ਹੱਥ ਕਰਕੇ ਗਲੀ ਦੇ ਵਿੱਚ ਅਗਲੇ ਪਿੰਡ ਗਿਆ, ਛੱਡੇ ਕਬੂਤਰ ਡਾਰ ਕੱਲਾ ਆ ਗਿਆ, ਆ ਕੇ ਠੱਪੇ ਮਾਰਨੇ ਨੇ ਵਿਚਾਲੇ ਚੌਕ ਦੇ ਵਿੱਚ, ਦੱਸਣਾ ਵੀ ਮੈਂ ਆਖਾ ਬੜੀਆਂ ਬਾਜੀਆਂ, ਕੋਈ ਸਾਲ ਛੁੱਟਦਾ ਰਿਹਾ ਇਵੇਂ ਵੱਧ ਰਿਹਾ, ਕੈਂਠੇ ਵਾਲਾ ਸੀ 7 ਛੱਡਿਆ, ਹਰ ਸਾਲ ਅਸੀਂ ਕੱਢ ਲੈਣਾ, ਜਦੋਂ ਇਹਨੂੰ ਨਵਾਂ ਕੱਢਣਾ ਨਾ ਇਹਨੇ ਨਾਲ ਸੀ ਸਾਡੇ ਪਕੋਠਾ, ਇਹਨੇ ਜਾ ਕੇ ਉਹਦੇ 'ਚ ਬਹਿਣਾ, ਇੱਕ ਦਿਨ ਵੀ ਬੈਠਾ, ਦੂਜਾ ਦਿਨ ਵੀ ਬੈਠਾ, ਤੀਜਾ ਦਿਨ ਵੀ ਬੈਠਾ, ਚੌਥੇ ਦਿਨ ਸਿੱਧਾ ਉੱਡ ਕੇ ਜੇ ਤਹਿ 'ਤੇ ਆ ਗਿਆ ਠੀਕ ਹੈ, ਨਹੀਂ ਤਾਂ 5ਵੇਂ ਦਿਨ ਤਹਿ 'ਤੇ ਆ ਗਿਆ ਆ ਜਾਂਦਾ, ਜਿਸ ਦਿਨ ਤਹਿ 'ਤੇ ਸਿੱਧਾ ਆ ਕੇ ਬਹਿ ਜਾਂਦਾ, ਅਸੀਂ 4 ਦਿਨ ਇਹਨੂੰ ਉਡਾਉਂਦੇ ਜਿੱਥੇ ਜੀ ਕਰਦੇ ਜਾ ਕੇ ਛੱਡ ਲੈਂਦੇ, ਫਿਰ ਉਹਨੂੰ ਵੱਢੀ ਜਾ ਪਾਉਣਾ, ਪੈਰ ਨਹੀਂ ਸੀ ਕਰਦਾ ਕਿਸੇ ਪੈਰਾਂ ਦੇ, ਕਬੂਤਰ ਹੁਣ ਵੀ ਤੁਸੀਂ ਗਰਮ ਕਰਕੇ ਨਹੀਂ ਛੱਡਦੇ? ਨਹੀਂ, ਹੁਣ ਤਾਂ ਕੋਈ ਅੱਲਾ ਪੱਲਾ ਕਰ ਲੈਂਦੇ ਹਾਂ, ਮੈਂ ਹੁਣ ਝੂਠ ਤੁਹਾਡੇ ਕੋਲ ਮਾਰਾਂ, ਹੁਣ ਕੋਈ ਮਾੜਾ ਮੋਟਾ ਸੀ ਨਾਲ ਲਾਵਲਾ ਬਣਾ ਲਿਆ। ਅੱਛਾ ਜੀ। ਤੇ ਕਬੂਤਰ ਚੰਗੇ ਉੱਡਦੇ ਨੇ ਜੀ, ਜਿਵੇਂ ਮਾਹੌਲ ਦੇ ਨਾਲ ਨਾਲ, ਪਰ ਗੋਲੀ ਅਸੀਂ ਦੇਸੀ ਦੇਣੇ ਆ, ਅੰਗਰੇਜ਼ੀ ਦਾ ਸੀ ਜਿਹੜੀ ਆਪਣੀ ਦੇਸੀ ਗੋਲੀ, ਉਹ ਕਬੂਤਰਾਂ ਖੋੜਦੀ ਨਹੀਂ ਜਿਸਮ ਨੂੰ, ਠੀਕ, ਕਬੂਤਰ ਮੋੜ 'ਚ ਵੀ ਆਵੇ ਕਬੂਤਰ ਨੂੰ ਇੰਨਾ ਕੁ ਰੱਖਦੀ ਹੈ ਵੀ ਸੁਤਾ ਹੁੰਦੀ ਸਹੀ ਰਹਿੰਦੀ ਜੀ, ਤੇ ਕਬੂਤਰ ਜਿਵੇਂ ਜਿਵੇਂ ਪਿਛਾ ਮਾਰਦਾ ਜਾਂਦਾ ਉਵੇਂ ਉਵੇਂ ਵਰਦਾ ਜਾਂਦਾ, ਉਹ ਕਮਜ਼ੋਰੀ ਨਹੀਂ ਖਾਂਦਾ। ਅੱਛਾ ਜੀ, ਠੀਕ ਹੋ ਗਿਆ। ਅੱਛਾ, ਜੇ ਕਬੂਤਰ ਜਿਹੜੇ ਬੁੱਤ ਨਹੀਂ ਪਾਉਂਦੇ ਪੁਰਾਣੇ ਕਬੂਤਰ ਨੇ, ਤੁਹਾਡੇ ਵਾਲਾ ਸਾਹਿਬ ਦਾ ਵੀ ਬਹੁਤ ਤਜਰਬਾ ਸੀ ਅੱਗੇ ਤੁਹਾਡਾ, ਜਿਹੜੇ ਕਬੂਤਰ ਬੁੱਤ ਤੋਂ ਰੁਕ ਜਾਂਦੇ ਨੇ ਜੀ, ਉਹਨਾਂ ਦੇ ਉਹ ਕਿਉਂ ਰੁਕ ਜਾਂਦੇ ਨੇ ਬੁੱਤ? ਕਮਜ਼ੋਰੀ ਤੋਂ, ਕਮਜ਼ੋਰੀ ਜਰਾਸੀਮ ਖਤਮ ਹੋ ਜਾਂਦੇ ਨੇ, ਕਮਜ਼ੋਰੀ ਹੋ ਗਈ ਜਰਾਸੀਮ ਖਤਮ ਹੋ ਜਾਂਦੇ, ਉਹਨਾਂ ਦਾ ਕੋਈ ਦੱਸੋ ਸਾਨੂੰ ਨੁਕਸਾ।
ਉਹਨਾਂ ਦਾ ਹਾਲਤ ਇਹ ਸੀ ਵੀ ਉਹਦੇ ਵਿੱਚ ਵੀ ਕਈ ਚੀਜ਼ਾਂ ਪਾ ਕੇ ਮਜੂਨ ਬਣਾਉਣੀ ਪੈਂਦੀ। ਹਾਂਜੀ ਉਹ ਅਸੀਂ ਦਿੰਦੇ ਰਹੇ ਨੇ 8 ਦਿਨ। ਹਾਂਜੀ 8 ਦਿਨਾਂ ਤੋਂ ਬਾਅਦ ਮਾੜਾ ਜਿਹਾ ਗਰਮ ਕੀਤਾ ਕਬੂਤਰ, ਕਬੂਤਰੀ ਨਾਲ ਮਿਲ ਗਿਆ, 8 ਦਿਨੀਆਂ ਆਂਡੇ ਲਵਾ ਦਿੰਦਾ, ਪੱਕੇ ਲਵਾ ਦਿੰਦਾ। ਤੋ ਮਜੂਨ ਤੁਸੀਂ ਦੱਸ ਸਕਦੇ ਹੋ ਸਾਨੂੰ? ਦੱਸ ਸਕਦੇ, ਦੱਸ ਦਿਓ ਫਿਰ। ਉਹਦੇ ਵਿੱਚ ਵਰਕ ਚਾਂਦੀ ਦੇ ਪੈਂਦੇ ਨੇ, ਚਾਂਦੀ ਦੇ ਵਰਕ ਕਿੰਨੇ ਪਾਣੇ, ਸੇਬ ਦਾ ਮਰਬਾ ਪੈਂਦਾ, ਉਹ ਸਾਰੀ ਮਕਦਾਰ ਦੱਸਣੀ ਸਾਨੂੰ। ਉਹ ਤੋਂ ਵਜ਼ਨ ਤਾਂ ਫਿਰ ਆਪ ਪਾਵਾਂ ਤਾਂ ਫਿਰ ਕਿਤੇ ਨਾ, ਨਹੀਂ ਵੀ ਉਹ ਬਣਾਉਣੀ ਇੱਕ ਵੀ ਤੋਲਾ ਤੋਲਾ ਬਣਾਉਣੀ, ਹਮ ਵਜ਼ਨ ਹੀ ਪਾਉਣਾ ਨਾ ਸਾਰੀਆਂ ਚੀਜ਼ਾਂ ਦਾ। ਨਹੀਂ ਉਹਦੇ ਵਿੱਚ ਕੁਛ ਚੀਜ਼ਾਂ ਨੇ ਜਿਹੜੀਆਂ ਉਹ ਤਾਂ ਕੱਖਾਂ ਨਾਲ ਪੈਂਦੀਆਂ ਨੇ, ਤਾਂ ਕੁਛ ਚੀਜ਼ਾਂ ਨੇ ਜਿਹੜੀਆਂ ਉਹ ਰੁੱਗਾਂ ਨਾਲ ਵੀ ਪੈਂਦੀਆਂ। ਹਾਂਜੀ ਉਹ ਤਾਂ ਫਿਰ ਕੁਛ ਤੇ ਤਾਂ ਲੈਦਾ ਲੈ ਲੈਣੀ। ਹਾਂਜੀ ਅਤੇ ਉਹ ਪਾਈਏ ਅਤੇ ਪੂਰਾ ਬਣਾ ਲਈਏ ਜੀ। ਆਂਡੇ 8 ਦਿਨੀ ਪੱਕੇ ਲਵਾਉਂਦੇ ਨੇ ਕੋਈ। ਅੱਛਾ ਜੀ, ਮਾਦੀਆਂ ਆਂਡੇ ਕੱਚੇ ਲਾਉਂਦੀਆਂ ਜਿਹੜੀਆਂ, ਮਾਦੀਆਂ ਜਿਹੜੀਆਂ ਕੱਚੇ ਲਾਉਂਦੀਆਂ ਜੀ, ਤੇਲ ਦੇ ਵਿੱਚ ਤੇਲ ਲੈ ਲਓ ਸਰੋਂ ਦਾ, ਸਰੋਂ ਦਾ ਸਾਬਤ ਕਰਨੀਆਂ, ਸਣੇ ਵਿੱਚ ਮਿਰਚਾਂ ਸੜ ਗਈਆਂ। ਅੱਛਾ ਜੀ, ਉਹਨੂੰ ਸਾੜ ਲਓ। ਅੱਛਾ ਜੀ, ਇੱਕ ਮਿਰਚ ਫੜੀ ਕੜੀ ਤੋਂ ਰਾਤ ਨੂੰ ਦੇ ਤੀ ਜੀ, ਪਾਣੀ ਨਾ ਪੀਵੇ ਜੋ। ਅੱਛਾ ਜੀ, ਹਨੇਰੇ ਦੇ ਵਿੱਚ ਫਿਰ ਖੁੱਡੇ 'ਚ ਪਾਣੀ ਨਹੀਂ ਪੀਂਦੇ। ਹਾਂਜੀ 8 ਦਿਨ ਦੋ ਆਂਡੇ ਪੱਕੇ ਲਾਵਾਂ, ਜਿਹੜੀਆਂ ਲਾਲ ਮਿਰਚਾਂ ਸੁੱਕੀਆਂ ਹੁੰਦੀਆਂ ਸੁੱਕੀਆਂ, ਉਹ ਸਰੋਂ ਦੇ ਤੇਲ 'ਚ ਭੇਜ ਕੇ ਸਰੋਂ ਦੇ ਤੇਲ ਦੇ ਵਿੱਚ ਸਿਰ ਦਿਓ ਅਤੇ ਉਹਨਾਂ ਨੂੰ ਸਾੜ ਦਿਓ। ਹਾਂਜੀ ਉਹ ਕਾਲੀਆਂ ਹੋ ਜਾਣਗੀਆਂ। ਅੱਛਾ ਜੀ, ਸਾਬਤ ਹੀ। ਅੱਛਾ ਜੀ, ਉਹਨਾਂ ਨੂੰ ਲਾਵਣਾ ਨਹੀਂ ਵਿੱਚ, ਬਸ ਇੰਨਾ ਕੀ ਲਾਵਣਾ ਵੀ ਤੇਲ ਦੇ ਵਿੱਚ ਉਬਲਦੇ ਦੇ ਵਿੱਚ ਆਪੇ ਸੜਨ। ਹਾਂਜੀ ਉਹ ਇੱਕ ਸ਼ਾਮ ਨੂੰ ਥੋੜ੍ਹੀ ਕੰਡੀ ਦੋ ਤੋਂ ਦੇ ਦਿਓ, 8 ਮਿਰਚਾਂ ਦਿਓ ਅਤੇ ਮਾਦੀ ਆਂਡੇ ਪੱਕੇ। ਹਾਂ ਸਣੇ ਕੰਡੀ, ਠੀਕ ਹੈ। ਅਤੇ ਉਹ ਮਾੜਾ ਬੋਤਲ ਮਜੂਨ ਜਿਵੇਂ ਜਿਵੇਂ ਹੈ ਮਾੜੀ ਦੱਸ ਦਿਓ ਚੀਜ਼ਾਂ, ਫਿਰ ਜਿਹੜਾ ਵੇਖੇਗਾ ਉਹ ਆਪੇ ਬਣਾ ਲਏਗਾ ਜੀ। ਸਾਡਾ ਮਸ਼ਹੂਰ ਦੜਾ ਮਸ਼ਹੂਰ ਬਾਜ਼ੀ ਹੈ ਤਾਂ ਦੱਸ ਦਿਓ। ਦੜੇ ਤਾਂ ਮਸ਼ਹੂਰ ਇੱਥੇ ਸਾਡੇ 10-11 ਤਾਂ ਛੁੱਟਦੇ ਹੀ ਰਹਿੰਦੇ ਸੀ, ਪੱਕੇ ਸੀ ਮੇਰੇ। ਇੱਕ ਬੱਚਾ ਤੁਸੀਂ ਦੱਸਦੇ ਪਏ ਸੀ ਅਸੀਂ ਛਤਰੀ ਤੋਂ ਡਾਂਦੇ ਸੀ, ਬੈਠਕ ਤੇ ਬੈਠਕ ਤੋਂ ਛਤਰੀ ਤੇ। ਉਹ ਐਵੇਂ ਸੀ ਵੀ ਉਹ ਬੱਚੇ ਸੀ ਦੋ, ਹਾਂਜੀ ਉਹ ਸੀ ਛੋਟੇ। ਅੱਛਾ ਜੀ, ਤੇ ਉਹ ਫੈਸਲਾਬਾਦ ਵਾਲਿਆਂ ਨਾਲ ਇੱਥੇ ਪੰਜਾਬ ਦੇ ਵਿੱਚ ਅਸੀਂ ਬਾਜੀ ਬਣ ਲਈ ਜੀ। ਉਹਨਾਂ ਨੂੰ ਨਹੀਂ ਸੀ ਮੇਰਾ ਪਤਾ ਵੀ ਇਹ ਕੌਣ ਜੀ, ਤੇ ਮੈਨੂੰ ਉਹਨਾਂ ਦਾ ਨਹੀਂ ਸੀ ਪਤਾ। ਅੱਛਾ, ਉਹ ਉੱਥੇ ਅਸੀਂ ਬਾਜੀ ਬਣ ਲਈ। ਅੱਛਾ ਜੀ, ਬਾਜੀ ਜਦੋਂ ਬਾਜ ਗਈ ਅਸੀਂ, ਮੈਂ ਵੀ ਦਿਨ ਗਿਣ ਲਿਆ ਵੀ ਇੰਨਿਆਂ ਦਿਨਾਂ ਨੂੰ ਬੱਚੇ ਉੱਡਣ ਲੱਗ ਪੈਣ ਜੀ। ਉਹ ਕੁਛ ਦਿਨ ਮੈਂ 4 ਘੱਟ ਹੀ 10 ਬੈਠਾ, ਉਹ ਬਾਜੀ 'ਚ ਰਹਿ ਗਏ 6 ਦਿਨ ਅਤੇ ਬੱਚੇ ਮੈਂ ਕੋਠੇ 'ਤੇ ਸਿੱਟਾ, ਬਦਾਮ ਨਹੀਂ ਦਿੰਦਾ। ਹੁਣ ਮੈਂ ਝੂਠ ਮਾਰਦਾ ਵੀ ਬਦਾਮ ਨਹੀਂ ਦਿੰਦਾ, ਬਦਾਮ ਤਾਂ ਮੈਂ ਕਬੂਤਰਾਂ ਨੂੰ ਵੀ ਦਿੰਦਾ ਸੀ ਜੀ। ਉਹ ਬੱਚੇ ਪਲੇ ਸੱਬਲ ਜੀ, ਇੱਕ ਬੱਚਾ ਇੱਕ ਦਿਨ ਅਸੀਂ ਉਹਨੂੰ 2 ਘੰਟੇ ਉਡਾਇਆ ਜੀ, ਅਤੇ ਉੱਡ ਕੇ ਉਹ ਟਾਂਗੀ 'ਤੇ ਬਹਿ ਗਿਆ ਜੀ। ਇੱਕ ਜਿਹੜਾ ਸੀ ਉਹ ਉੱਥੋਂ ਘਰੋਂ ਉਡੇ ਅਤੇ ਬੈਡਸ 'ਤੇ ਬਹਿ ਜਾ, ਬੈਡਸ ਤੋਂ ਉਡੇ ਅਤੇ ਟਾਂਗੀ 'ਤੇ ਬਹਿ ਜਾ, ਇੰਨਾ ਕੀ ਜੀ। ਉਹ ਅਸੀਂ ਲਈ ਜਾਂਦੇ ਸੀ ਉੱਥੇ 50 'ਚ ਛੱਡਣ ਵਾਸਤੇ ਜੀ। ਸੂਫੀ 14 ਵਾਲਾ ਇੱਕ ਉਹਦੇ ਨਾਲ ਹੋਰ ਸੀ ਬੰਦਾ, ਇਹ ਆ ਗਿਆ ਉੱਥੇ, ਇਹਨਾਂ ਦੀਆਂ ਬਾਜੀਆਂ ਸੀ 20 ਰਾਜੇ ਜ਼ਫਰ ਨਾਲ ਅਤੇ ਸ਼ਿਦੇਰਾ ਨਾਲ ਜੀ। 20 ਬਾਜੀਆਂ, 10 ਹਾਰ ਗਿਆ ਸੂਫੀ ਅਤੇ ਆ ਗਿਆ, ਅੱਗੋਂ ਸਾਨੂੰ ਟੱਕਰ ਗਿਆ ਉੱਥੇ ਚੁੰਡ 'ਤੇ 87 ਜੀ 'ਤੇ ਜੀ। ਉਹਨੇ ਆਖਿਆ ਬਈ ਛੋਟੇ ਭਾਈ ਕਿਹਦੇ ਚਲੇ, ਮੈਂ ਬਾਜੀ 'ਤੇ ਚਲੇ ਹਾਂ ਜੀ। ਉਹਨੇ ਆਖਿਆ ਮੇਰੀਆਂ ਨੇ ਬਾਜੀਆਂ 10 ਰਹਿੰਦੀ ਜੀ, ਅਤੇ ਮੇਰੀਆਂ ਬਾਜੀਆਂ ਭੁਗਤਾ, 5,000 ਮੁੱਢ ਸੀ ਬਾਜੀਆਂ ਭੁਗਤਾ ਜੀ। ਮੈਂ, ਮੇਰੇ ਕੋਲ ਤਾਂ ਕਬੂਤਰ ਕੋਈ ਨਹੀਂ ਉੱਡਦਾ, ਆ ਬੱਚੇ ਨੇ ਦੋ ਜੀ, ਬੱਚਾ ਛੱਡਣ ਚੱਲਿਆ ਜੀ, ਵੱਡੇ ਹੋਣ ਤਾਂ ਮੈਂ ਵੱਡਾ ਛੱਡਾਂ ਜੀ, ਉੱਡਦਾ ਕੋਈ ਨਹੀਂ ਸੀ। ਉਹਨੇ ਆਖਿਆ ਫਿਰ ਬੱਚਾ ਮੇਰੀ ਥਾਂ 'ਤੇ ਛੱਡ। ਮੈਂ ਕਿਹਾ ਉੱਥੇ ਜਿਨ੍ਹਾਂ ਨੇ ਜ਼ੁਬਾਨ ਕੀਤੀ ਉੱਥੇ ਕੀ ਛੱਡਾਂ ਜੀ। ਉਹ ਸਾਡਾ ਰੌਲਾ ਮੈਂ ਪੈਂਦਿਆਂ ਪਵਾਉਂਦਿਆਂ ਨਾ ਮੋੜ ਵੀ ਨਹੀਂ ਸਕਦਾ, ਕਿਉਂ ਮੇਰੇ ਪਿਓ ਦਾ ਸ਼ਗਿਰਦ ਸੀ ਜੀ। ਮਜਬੂਰ ਹੋ ਗਿਆ, ਮੈਂ ਉਹਨੂੰ ਆਖਿਆ ਚੰਗਾ ਇੱਕ ਬੱਚਾ ਲੈ ਜਾ, ਮੇਰੀ ਨੀਯਤ ਕੀ ਵੀ ਜਿਹੜਾ ਛੋੜ ਕੇ ਉੱਥੇ ਬਹਿ ਜਾਂਦਾ ਨਾ ਜੀ, ਇਹਨੂੰ ਦੇ ਜਾਣਾ। ਅੱਛਾ, ਵੇ ਇੱਕ ਵਾਰ ਚੁੰਡ ਛੁਡਾਵਾਂ। ਅੱਛਾ, ਮੈਂ ਕਿ ਇੱਕ ਬੱਚਾ, ਉਹਨੇ ਆਖਿਆ ਵੀ ਚਲੋ ਇੱਕ ਮੈਂ ਲੈ ਜਾਂਦਾ ਫਿਰ ਇੱਕ ਤੂੰ ਛੱਡ ਲੈ। ਉਹਨੇ ਉਹ ਬੱਚਾ ਕੱਢ ਲਿਆ ਜਿਹੜਾ 2 ਘੰਟੇ ਉੱਡਿਆ ਸੀ ਜੀ, ਪੁਸ਼ਾਖਾ ਸੀ, ਉਹ ਇਹਨੇ ਕੱਢ ਲਿਆ ਜੇ ਸਵੇਰੇ, ਤਾਂ ਮੇਰੀ ਵੀ ਜਾਣ ਨੂੰ ਬਣ ਗਈ ਵੀ ਬੱਚਾ ਤੇ ਇਹਨੇ ਕੱਢ ਲਿਆ ਤੇ ਅਸੀਂ ਕੀ ਛੱਡਣਾ ਜਾਣ। ਮੈਂ ਉਹਨੂੰ ਆਖਿਆ ਵੀ ਤੇਰੀ ਬਾਜੀ ਭੁਗਤਾ ਦਿਆਂਗਾ ਅਤੇ ਬੱਚਾ ਦੇ ਦੇ। ਉਹਨੇ ਆਖਿਆ ਇਵੇਂ ਨਹੀਂ ਦਿੰਦਾ, ਦੱਸੇ ਭੁਗਤਾ। ਅਖੀਰ ਮੈਂ ਮਜਬੂਰ ਮੰਨ ਲਈਆਂ ਵੀ ਚੰਗਾ ਤੇਰੀਆਂ ਦੱਸੇ ਵੀਆਂ ਭੁਗਤਾਵਾਂਗਾ ਜੀ। ਉਹ ਬੱਚਾ ਅਸੀਂ ਲੈ ਲਿਆ ਉਹਦੇ ਤੋਂ, ਤੂੰ ਆਉਂਦਾ ਚਲੋ ਫਿਰ ਮੈਂ ਵੀ ਤੁਹਾਡੇ ਨਾਲ ਚੱਲਣਾ, ਉਹ ਸਾਡੇ ਨਾਲ ਹੀ ਗਿਆ। ਉਹ ਅਸੀਂ ਉੱਥੇ 11 ਕਬੂਤਰ ਛੁੱਟੇ ਅਤੇ ਇਹ ਬੱਚਾ ਫਿਰ ਵਧਿਆ ਮਾਸ਼ਾਅੱਲਾ 3:30 ਵਜੇ ਜੀ। ਅਤੇ ਪਰ ਇਵੇਂ ਹੋਇਆ ਵੀ ਬੱਚੇ ਨੇ ਕਮਾਲਾਂ ਹੀ ਹੋਰ ਹੀ ਖੇਡਾਂ ਕੀਤੀਆਂ, ਇੰਨਾ ਤੰਗ ਹੋ ਕੇ ਵਧਿਆ ਵੀ ਉਹਨੂੰ 4 ਦਿਨ ਹੋਸ਼ ਨਹੀਂ ਰਹੀ, ਫਿਰ ਇੱਟ 'ਤੇ ਵੀ ਨਹੀਂ ਬਹਿ ਸਕਦਾ ਜੀ। ਉਹ ਤੋਂ ਵੈਗਨ ਸਾਲਮ ਕਰਾ ਕੇ ਮੈਂ ਘਰੇ ਲਿਆਂਦਾ ਵੀ ਬੱਸ 'ਚ ਮਰ ਜਾਵੇਗਾ। ਅਤੇ
घरे लिया फिर मैं इतने तीन दिन मेरे को रहा जी। तो पंजा दी आ गया कि 75 बाजी जी। तो मैं क्या चलो फिर ये आप छड़ लेंगे जी। असि वो चक्या तो उत्थे जा छड़ा जी। उत्थे फिर इन्हें शाम की ललकरे मारते बड़े जेद वाले कूतर छुटे से सत दड़े वजह से सरावान बटुआ का वो भी लिया पैसे भी पट्टिया ना लगन पैसे उसी ला दे सौ इन पैसे को नहीं ला दस उन्होंने फिर साढ़ा 60-60 हज़ार लग गया जी। तो सरावान फिर 5:30 बजे अभी वटा का चौक से बाग के नाल डिगया गया तो मरिया गया पिंड आला से जेड़ा वो डरावन लग पा गलिया चो जी। मैं उन्होंने आख्या भी तुम करो भी तुम ना डराओ चोरी को डरा दे जी। लैना बना लो गलिया च बाहर पिंडों ना जाया जी तो पिंड सारे चो थोन छूट है भी इन कुटो रज के कुड़ी आवा फिर भी कर लू बाबे फैज पट्टी कबूतर जोड़ पै गया बच्चा फिर सू पता बच्चे तो बहना नहीं आमना नहीं मैं कुटो वो तो जनाब फिर गलिया के बच्चे उन्होंने कंधा ना लेबड़ भी पट पट पै सटे कूड़े बजते ने उन्हें फिर कंधा ना लेबड़ पट्टा सारा आदम उत्थे 85 के भी असी भी सारे सी खीर जनाब वो भी बेचारा एंड कर गया जंड सी जंड चढ़ी गया वो एक जंड के उत्ते चढ़ा खा टूने मारी जाए मैं तू टूने मर चल खिलाफ रहे मेरे वाल साहब से जेडे समझदार सियाने भी कबूतरबाजी के हक च बहुत ज्यादा अगे जिद करता फिर सरदार शरीक रल गया उन्हें हालां मेरे अबे ना उन्हें पग बटी सी सरदार शरीक जी पग बटी सी कबूतर च खिलाफ सी वह शरीफ मने फिर आंदा उत्थे लिया कबूतर बतेरे इत्थे अड्डे उड्डे ला दे पर जो छुटते बेचारा वह हर जाता इतने तुहाडे वाण वाले कबूतर मशहूर होए सी वाण वाले सरदार वाले चंगे कबूतर सी माड़े नहीं सी बंदे दे घर दे मशहूर होए सी ओ शरीफ कोले सी बाबे शरीफ गिल कोले बाबे शरीफ इंदे घर मशहूर होए सी बाबे शरीफ दे घर वाण दा दरख्त है सी इंदे घरे वाण सी बहुत वड्डा अच्छा जी ते ए वाण वाले तां ही वजदे सी ने वाण ते बैंदा सी अच्छा जी वड्डा कबूतर सी जेड़ा वाण ते बैंदा सी अच्छा जी उतो ये वाण आले ने अगर फिर बच्चे कड़े थे उड़े वो फिर वाण आले मशहूर हो गए अच्छा जी वो फिर बड़ा चेहर इतने उड़ते रहे जी चंगे से कबूतर माड़े नहीं अच्छा वो टिक्के आले दे अच्छा ये टिक्के आला सी जेड़ा ये असल आंदली चुआन दा सी अच्छा जी बाबा एक हो गया है बाबा आमी बाबा आंदली अच्छा जी चुआन अच्छा जी उन दा ता सो नुकर च अच्छा जी करनाम सी ते एक टिक्के आला दो भरा करनाम ते टिक्के आला ए अरनाम ता फिर इन्दे कोले रह गया ते ए टिक्के आला सी जेड़ा सरदार शरीक लै गया सी इन्दे सी इत्थे मत्थे च फुली अच्छा जी ए टिक्के आला तां वजदा सी जी खटियां खांदा सी जी ते नौ कहिंदी काली सी जी अरनोका जस काली नौ गया ते जेड़ा अरनाम सी इन्दी पूरी नौ सी जी इन्दे सिटे खतरे सी ਇਹ ਕਬੂਤਰ ਫਿਰ ਇਹਦੇ ਕੋਲ ਰਿਹਾ ਤੇ ਉਹ ਟਿੱਕੇ ਵਾਲੇ ਦੇ ਫਿਰ ਇਹਨੇ ਸਰੀਕ ਨੇ ਕਢਾਏ ਉੱਥੋਂ ਟਿੱਕੇ ਵਾਲੇ ਮਸ਼ਹੂਰ ਹੋਏ ਜੀ ਇਹ ਵਾਣ ਵਾਲੇ ਸੀ ਜਿਹੜੇ ਇਹ ਵੀ ਇਹਨਾਂ ਵਿੱਚੋਂ ਸੀ ਜੀ ਜਿਹੜੇ ਸੀ ਨਾ ਕਾਲੇ ਚੀਨੇ ਨੇ ਹੁਣ ਮੰਗਵਾਏ ਇੰਡੀਆ ਚੋਂ ਜੀ ਬੜੇ ਘਣੇ ਚੰਗੇ ਕਬੂਤਰ ਜੀ ਐਵੇਂ ਬੰਦਾ ਆਖੇ ਕਿਸੇ ਦੇ ਕਰਕੇ ਨਹੀਂ ਕਬੂਤਰ ਘਣੇ ਚੰਗੇ ਸੀ ਅੱਛਾ ਜੀ ਉਹ ਇਹਨੇ ਹਿੰਦੁਸਤਾਨ ਚੋਂ ਸਦਵਾਏ ਸੀ ਕਾਲੇ ਚੀਨੇ ਸਰਦਾਰ ਸਾਹਿਬ ਨੇ ਸਰਦਾਰ ਨੇ ਡਾਕਟਰ ਵਾਲੇ ਵਜਦੇ ਸੀ ਉਹ ਡਾਕਟਰ ਸੀ ਉੱਥੇ ਕੋਈ चार बजे बांका छुटिया सी गुंगे दा भरा जी ए दोवें रह गए सी छेकड़ा के दड़े दे विच जी ते ए जेड़ा सरदार शरीक आला सी कमजोर हो गया सी कणा जी ए इत्थे निम सी इक चाचे के करे इह निम नूं आ के ते वज्जिया बह गया होगी टांगी चुक ली ते बांका भी उस वेले कमजोर सी जी ए फिर बाह लिया तह ते सरदार शरीक नूं पा उहने रौला पा लिया उहने आखिया मेरा कबूतर नहीं बैठा ते तुसीं क्यों बैठा क्या रौला पैंदिया पा लिया बंदे आख्या भी नहीं
ਉਹਦੇ ਨਾਲ ਤੁਸੀਂ ਰੌਲਾ ਫੱਬਦਾ ਨਹੀਂ ਜੀ ਵੀ ਉਹ ਆ ਚੱਲ ਕੇ ਆਉਂਦਾ ਹੈ ਜੀ ਤੇ ਯਾਰ ਇੰਨੀ ਗੱਲ ਦੀ ਕੀ 10 ਰੁਪਈਆਂ ਦਾ ਨਾ ਵੇਖੋ ਹਾਂਜੀ ਕੋ ਤਰ੍ਹਾਂ ਦਾ ਸ਼ੂਗਰ ਵੇਖਣਾ ਜੀ ਸਵੇਰੇ ਬਈ ਤੂੰ ਵੀ ਸਰਦਾਰ ਆਪ ਦਾ ਕਾਬੂ ਕਰ ਲੈਤੇ ਸੀ ਵੀ ਸਵੇਰ ਦੀ ਫੇਰ ਬਾਜੀ ਜੀ ਇਹਨਾਂ ਦੀ ਉਸੇ ਮੋਢੇ 'ਚ ਸਹੀ ਗੱਲ ਉਹ ਦੋਵੇਂ ਫਿਰ ਛੁੱਟੇ ਤੇ ਉਹ ਕਾਲਾ ਚੀਨਾ ਸੀ ਜਿਹੜਾ ਸ਼ਾਮ ਨੂੰ ਜਾਵੇ ਨਾ ਬਈ ਉਹਨੇ ਦੀਦਾਰ ਹੀ ਨਾ ਦਿੱਤਾ ਅੱਛਾ ਇਹ ਬੰਕਾ ਫਿਰ 5 ਵਜੇ ਹਰ ਗਿਆ ਅੱਛਾ ਦੂਸਰ ਅੱਛਾ ਉਹ ਡਾਕਟਰ ਵਾਲਾ ਜਿਹੜਾ ਸੀ ਕਾਲਾ ਚੀਨਾ ਉਹ ਵੱਜ ਗਿਆ ਅੱਛਾ ਇਹ ਫਿਰ ਕਾਲੇ ਚੀਨੇ ਸੀ ਜਿਹੜੇ ਚੰਗੇ ਬਾਹਰ ਛੁੱਟਦੇ ਰਹੇ ਚੰਗੇ ਸੋਹਣੇ ਉੱਡਦੇ ਰਹੇ ਨੇ ਜੀ ਪਰ ਫਿਰ ਇਹ ਸਾਡੇ ਹੇਠ ਤਾਂ ਜਦੋਂ ਵੀ ਆਏ ਨਾ ਤਾਂ ਪਿੰਡੋਂ ਵੀ ਜੁੱਤੇ ਆਉਂਦੇ ਸਨ ਜੀ ਛੇ ਕਿਉਂ ਵੀ ਵੱਜ ਜਾਂਦੇ ਸਨ ਇੱਥੇ ਆਉਂਦੇ ਸੀ ਇੱਥੋਂ ਵੀ ਅਸੀਂ ਵੱਧਦੇ ਨੇ ਸਾਥੋਂ ਤੇ ਜਾਂਦਾ ਸੀ ਨੌ ਕੋ ਉਹ ਫਿਰ ਦਾਂਦੜਾ ਵਾ ਤਾਂ ਕਰਦਾ ਸੀ ਸ਼ਿਕਾਰੀ ਬਿਲਕੁਲ ਦੋਨੋਂ ਬਾਹਰ ਅਸੀਂ ਬੜੇ ਕੁੱਤ ਛੱਡੇ ਨੇ ਇਹਦੇ ਨਾਲ ਖਿਲਾਫ ਸਾਂਝੇ ਨਹੀਂ ਕਰਦੇ ਹੁੰਦੇ ਸੀ ਇਹ ਸਾਡਾ ਤਰਲਾ ਲੈ ਜਾ ਹੁਣ ਧਰਮੇ ਮੈਂ ਨੀਲਾ ਬੱਚਾ ਜਿੰਦੀ ਗੱਲ ਅੱਗੇ ਤੁਹਾਨੂੰ ਸੁਣਾਈ ਇਹ ਛੱਡਿਆ ਤੇ 3 ਵਜੇ ਬੱਚਾ ਵੱਲ ਗਿਆ ਇਹਦਾ ਜਾ ਕੇ ਬਾਹਰ ਆ ਝੋਨੇ ਦਾ ਪਾਣੀ ਛੱਡਿਆ ਅਸੀਂ ਫੜ ਫੇਰੀ ਹੋਈ ਤੇਰੀ ਮਰਜ਼ੀ ਮੈਂ ਤਾਂ ਦਰਦਾਰੀ ਵੀ ਦੇਦਾ ਇਹ ਫਿਰ ਬੱਚਾ ਅਸੀਂ ਪਾਇਆ 4:30 ਵਜੇ ਅੱਛਾ ਤਾਏ ਜੀ ਇੱਕ ਹੁਣ ਸਾਨੂੰ ਗੱਲ ਦੱਸ ਦਿਓ ਜਿਹੜੇ ਕਬੂਤਰ ਪੋਟਾ ਰੋਕ ਜਾਂਦੇ ਨੇ ਉਹਨਾਂ ਦੇ ਬਾਰੇ ਮਾੜਾ ਜਿਹਾ ਦੱਸ ਦਿਓ ਤੇ ਫਿਰ ਆਪਾਂ ਪੋਟਾ ਤਾਂ ਜੀ ਇਹ ਠਰਿਆ ਕੂਤ ਰੋਕਦਾ ਗਰਮ ਤਾਂ ਰੋਕਦਾ ਨਹੀਂ ਅੱਛਾ ਜੀ ਜਦੋਂ ਠਰ ਜਾਂਦੇ ਨੇ ਉਦੋਂ ਪੋਟਾ ਰੋਕ ਲੈਂਦੇ ਨੇ ਹਾਂਜੀ ਸੁੰਗੜ ਗਿਆ ਜਦੋਂ ਸਵੇਲ ਪੋਟਾ ਨਾ ਹਾਂਜੀ ਠੰਡਾ ਪਾਣੀ ਲੱਗ ਜਾਂਦਾ ਰਾਤ ਨੂੰ ਲੱਗ ਗਿਆ ਹਾਂਜੀ ਪੋਟਾ ਦਾ ਸੁੰਗੜ ਜਾਂਦਾ ਸੁੰਗੜਨ ਤੋਂ ਇਹ ਰੋਕ ਜਾਂਦਾ ਜੀ ਉਹ ਤੋਂ ਉਹਨੂੰ ਫਿਰ ਪਾਣੀ ਭਾਵੇਂ ਜੇ ਜਾ ਵੀ ਦਿੱਤੀ ਕੋਈ ਚੱਲ ਵੀ ਜਾਂਦੇ ਨੇ ਤੁਰੇ ਫਿਰਦੇ ਹੋਣਾ ਅਸੀਂ ਭੋਲੂ ਛੱਡਿਆ ਇੱਥੇ ਜੀ ਪਾਣੀ ਰੋਕ ਗਿਆ ਜੀ ਉਹਨੂੰ ਅਸੀਂ ਆਦਤਾਂ ਗੰਦੀਆਂ ਸੀ ਜੋ ਜੀ ਉਹ ਲੋੜਾਣ ਬੜੀ ਸੀ ਜੀ ਉਹ ਜੇ ਬਹਿੰਦਾ ਸੀ ਤਾਂ 8-9 ਵਜੇ ਉਹਨੇ ਠੱਪੇ ਮਾਰਦਾ ਜਾਣਾ ਤੇ ਜਾ ਕੇ ਦਰਖਤ 'ਚ ਬਹਿ ਜਾਣਾ ਜੀ ਤੇ ਅਗਲੇ ਦਿਨ ਅਸੀਂ ਉਹਨੂੰ ਫਿਰ ਛੱਡ ਦਿੰਦੇ ਜਦ ਮੰਨ ਕੇ ਖਲੋ ਰਹਿੰਦਾ ਆਉਣਾ ਰਹਿੰਦਾ ਕਿਵੇਂ ਉਹ ਅਸੀਂ ਇੱਥੇ ਬਹਿ ਕੇ ਹਾਰ ਗਿਆ ਇਹ ਸੀ ਕਸੂਰੀਆਂ ਦਾ ਆਪਣਿਆਂ 'ਚੋਂ ਨਹੀਂ ਸੀ ਇਹ ਕਸੂਰ ਉਹ ਸਰਦਾਰ ਅੰਦ ਬਗਿਆਣੇ ਦਾ ਗੰਜਾਂ 'ਚੋਂ ਉਹਦੇ ਕੋਲੇ ਸੀ ਇੱਥੇ ਲਿਆ ਕੇ ਅਸੀਂ ਲਾਇਆ ਬਾਜੀਆਂ ਕਹਿ ਰਹੀਆਂ ਸੀ ਇਹਨਾਂ ਨਾਲ ਸਰਦਾਰ ਸਵੀਕ ਕਰਨ ਨਾਲ ਉਹ ਲਿਆ ਤੇ ਇੱਥੇ ਲਾਇਆ ਅਸੀਂ ਉਹ ਪਹਿਲੇ ਦਿਨ ਛੱਡਿਆ ਤੇ ਉਹ ਬਾਹਰ ਟਾਹਲੀ 'ਤੇ ਜਾ ਕੇ ਬਹਿ ਗਿਆ ਠੱਪੇ ਮਾਰ ਮਾਰ ਕੇ ਉਹ ਸਰਦਾਰ ਆਉਂਦਾ ਵੀ ਸਵੇਰੇ ਇਹਨੂੰ ਛੱਡੋ ਤੁਸੀਂ ਇਹ ਨਹੀਂ ਹਾਰਦਾ ਉਹ ਸਵੇਰੇ ਅਸੀਂ ਬਾਜੀ ਫੇਰ ਕਰ ਲਈ ਇਹਨਾਂ ਨਾਲ ਤੇ ਸਵੇਰੇ ਛੱਡ ਦਿੱਤਾ ਉਹਦਾ ਪਾਣੀ ਰੁਕ ਗਿਆ ਉਹ 10 ਵਜੇ ਤੀਕਰ ਨਾ ਐਵੇਂ ਤਰਲੇ ਮਾਰਦਾ ਰਿਹਾ ਉਹ ਆਉਂਦਾ ਵੀ ਇਹਨੂੰ ਨਾ ਟਾਂਡਾ ਮਾਰੋ ਹਲੇ ਚੁੱਲ੍ਹੇ ਵੀ ਖੁੱਲ੍ਹ ਜਾਂਦਾ ਉਹ ਕਾਂਗੜਾ ਚਲਾਇਆ ਚਲੋ ਨੱਚੀ ਚੋ ਲੰਮੀ ਤੁਰਕ ਜੀ ਮਾਰੀ ਉਹਨੂੰ ਕੂਤਰੀ ਬੜੀ ਚੰਗੀ ਸੀ ਅੱਗੇ ਵੀ ਉਹ 4-5 ਦੜੇ ਛੁੱਟੀ ਹੋਈ ਉਹਨੂੰ ਉਹਨੇ ਸ਼ਾਮ ਨੂੰ ਜਾ ਕੇ ਟਾ ਲਿਆ ਸ਼ਾਮ ਨੂੰ ਬਾਇਆ ਤੇ ਠੱਪੇ ਮਾਰਦਾ ਫਿਰ ਉਹਨੂੰ ਆਦਤਾਂ ਸੀ ਜਦੋਂ ਵੇਖ ਲੈਂਦਾ ਸੀ ਨਾ ਤੁਰਦਾ ਟੁਰਿਆ ਜਾਂਦਾ ਬਹਿੰਦਾ ਸਵੇਰੇ 10-11 ਵਜੇ ਨੀ ਬਹਿਣਾ ਉਹਨੇ 9 ਦੇ ਅੰਦਰ ਆਉਂਦਾ ਤੇ 9 ਤੋਂ ਜਦੋਂ ਲੰਘ ਜਾਂਦਾ ਸੀ ਫਿਰ ਨੀ ਦੱਸ ਦਿੰਦਾ ਫਿਰ ਉਹ ਦਲੇਰ ਹੋ ਕੇ ਆਉਂਦਾ ਇਹ ਜੀ ਵੀ ਜਾਨਵਰ ਹੈਗੇ ਤੇ ਪਾਣੀ ਯਾਨੀ ਰੁਕਿਆ ਅਸੀਂ ਚੱਲ ਵੀ ਜਾਂਦਾ ਤੇ ਉਹ ਕਈ ਨੇ ਜਿਹੜੇ ਜਦੋਂ ਸੁੰਗੜ ਜਾਂਦਾ ਪਾਣੀ ਨੀ ਚੱਲਦਾ ਮੂੰਹ ਖੁੱਲ੍ਹ ਗਿਆ ਬਸ ਕਈ ਉਬਲੇ ਕੂਤਰ ਵੀ ਪਾਣੀ ਰੋਕ ਜਾਂਦੇ ਉਹਨਾਂ ਨੂੰ ਚਲਾਉਣ ਦਾ ਕੀ ਤਰੀਕਾ ਚਲਾਉਣ ਦਾ ਤਰੀਕਾ ਤੇ ਇਹਦੇ ਵਿੱਚ ਹੁਣ ਕਈ ਮੁਖਤਲਿਫ ਚੀਜ਼ਾਂ ਨੇ ਜਿਹੜੀਆਂ ਪਾਈਏ ਤੇ ਚੱਲਦੇ ਨੇ ਤੇ ਹੁਣ ਇਸ ਤਰੀਕੇ ਨਾਲ ਮੈਂ ਜ਼ੁਬਾਨੀ ਤੋਂ ਤੁਹਾਨੂੰ ਦੱਸ ਨਹੀਂ ਸਕਦਾ ਯਾਨੀ ਚੱਲ ਜਾਂਦੇ ਨੇ ਕਈ ਉਹ ਪਿਛਾ ਜਿਹਨਾਂ ਨੂੰ ਪਤਾ ਹੈ ਉਹ ਅੱਜ ਪਾਣੀ ਰੁਕ ਗਿਆ ਤੁਰੇ ਫਿਰਦੇ ਤਾਂ ਉਹ ਚਲਾ ਨਹੀਂ ਸਕਦੇ ਅਗਲੀ ਵਾਰੀ ਤੇ ਹੈਗਾ ਵੀ ਉਹ ਚਲਾ ਜਾਂਦਾ ਹੁਣ ਆ ਕੂਤਰੀ ਮੇਰੀ ਉਹ ਟਾਲੀ 'ਚ ਜਾ ਤੇ ਲੈ ਪਈ ਐਤਕੀ ਬੜੀ ਤਗੜੀ ਕੂਤਰੀ ਤੇ ਆ ਸਾਰੇ ਸ਼ਿਕਾਰੀ ਹੁੰਦੇ ਤੂੰ ਚਾਲੂ ਸੀ ਵੀ ਬਾਜੀ ਨਹੀਂ ਦੇਣੀ ਇਹਨੇ ਤੇ ਉਹ ਉੱਥੇ ਜਾ ਤੇ 2:30 ਵਜੇ ਲੈ ਪਈ ਰੁਪਈਏ ਵੀ ਕਹਿ ਰਹੇ ਮੇਰੇ ਕੋਲ 16,000 ਤਾਂ ਬਾਜੀ ਨੇ ਲਾਇਆ ਸੀ ਤੇ ਕੋਲ ਚੋਰ ਚਾਰ ਵਾਹਵਾ ਲਾਈ ਫਿਰਦੇ ਸੀ ਤੇ ਉਹ ਨਾਲ ਹਾਰ ਗਿਆ ਮੈਂ ਟਾਂਗੀ ਚੁੱਕ ਕੇ ਬਾਹਰ ਮੈਂ ਆਈ ਨੂੰ ਵੇਖਿਆ ਵੀ ਇਹਨੂੰ ਰੌਲਾ ਕੀ ਬਣਿਆ ਇਸ ਵੇਲੇ ਤੇ ਆਉਂਦੀ ਕਰੇ ਨਹੀਂ ਆਉਂਦੀ ਭੜਕਾਈ ਜਾਈਦਾ 4-4 ਵਜੇ ਤੀਕ ਕਰੇ ਨਹੀਂ ਆਉਂਦੀ ਉੱਥੇ ਕਿਵੇਂ ਜਾ ਤੇ 2:30 ਵਜੇ ਲੈ ਪਈ ਮੈਂ ਉਹਦਾ ਜਾਇਦਾ ਲਾਇਆ ਵੀ ਗੁਲਾ ਛੜੀ ਸਭ ਕੁਝ ਕੱਢ ਗਈ ਤੇ ਕੂਤਰੀ ਬੋਟੋ ਕੇ ਬਹਿ ਗਈ ਮੈਂ ਉਹਨੂੰ ਅਗਲੇ ਦਿਨ ਬੰਦੀ ਦਿੱਤੀ ਤੇ ਵਰੀ ਤੇ ਮੈਂ ਫਿਰ ਛੱਡ ਦਿੱਤੀ 4:30 ਵਜੇ ਉੱਤੇ ਖਲੀ ਹੋਈ
ਗਲਚਦੇ ਕਬੂਤਰ ਕਿਉਂ ਨਹੀਂ ਹੀਟ ਤੋਂ ਗਲਚਦੇ ਨੇ ਗਲਚਦੇ ਨੇ ਕੁਛ ਕਣੀ ਹੀਟ ਵੀ ਆ ਜਾਂਦੀ ਬੁਰਾਈ ਕਰ ਜਾਂਦੇ ਨੇ ਫਿਰ ਜੀ ਤੇ ਕੁਛ ਕਬੂਤਰ ਐਵੇਂ ਵੀ ਗਲਚਦੇ ਨੇ ਵੀ ਕੋਈ ਵਿੱਚ ਕੁੜਸਤਨ ਵਾਲੀ ਚੀਜ਼ ਆ ਗਈ ਉਸ ਤੋਂ ਵੀ ਬੁਰਾਈ ਕਰ ਜਾਂਦੇ ਕੌੜਾ ਬਦਾਮ ਆ ਗਿਆ ਕੌੜਾ ਬਦਾਮ ਆ ਗਿਆ ਕੋਈ ਦਵਾਈ ਦਾ ਸਰੇ ਜਾ ਹੋਇਆ ठीक है जी दोस्तों आज की वीडियो सानू अस्सलाम वालेकुम जी आज की वीडियो सानू इजाजत दो इंशाल्लाह नई वीडियो लेके हाजिर होवांगे जी ये पुत्र खराब मान मान दिस जांदा सी ए बड़ी हालात मैं आया यार अच्छा अच्छा पी लो ये चाट डी है नहीं किधर चले हैं मैं घरों आया अच्छा पी लो चाह तो पी भले को पी ए हम करो हो गया आवेगा अज नहीं कल कल नहीं परसों दूर तो नहीं गल जानी घंटे मिनटा बिलकुल हूं ही अपने पता लग जू जानू दसो लजा के ਕੁਝ ਉਹ ਤੋਂ ਛੱਡ ਕੇ ਇੱਥੇ ਬਾਬਾ ਸੁਲੇਮਾਨ ਕੋਲ ਆ ਰਾਤ ਫਿਰ ਇੱਥੇ ਰਹਿ ਸੀ ਹਾਂ ਉਹ ਸੱਚੀ ਇੱਥੋਂ ਹੋ ਕੇ ਅਸੀਂ ਪਿੰਡ ਆਏ 88 ਅਸੀਂ ਵੱਡੀ ਜੇ ਹਾਂ ਹੋ ਤੇ ਉਹ ਸਾਨੂੰ ਉਸ ਲਈ ਨਾ ਟਾਈਮ ਕਾਫੀ ਸਾਰਾ ਹੋ ਗਿਆ ਤੇ ਮੈਂ ਕਿਹਾ ਤਾਇਆ ਮੈਂ ਉਹ ਕਰਮ ਡਿੱਗ ਗਈ ਹੋਣ ਮੈਂ ਕਿਹਾ ਪੁੱਤ ਕਿਹੜੀ ਗੱਲ ਕਰਦਾ ਤਾਂ ਦੇਖ ਯਕੀਨ ਕਰਿਆ ਜੇ ਤਿੰਨ ਅਸੀਂ ਛੱਡ ਜਾਏ ਤਿੰਨੇ ਆਪੋ ਆਪ ਚੁੰਡਾ ਮੈਂ ਆਖਾ ਤਾਇਆ ਇਹ ਲੋਹੇ ਦੇ ਬਣੇ ਉਹਨਾਂ ਕੇ ਪੁੱਤ ਹੈਗੇ ਲੋਹੇ ਦੀ ਆ ਤੇ ਦਿੱਤੇ ਕਸਮੇ ਵੀ ਮੈਂ ਕੋਲ ਬੈਠਾ ਆਪਦੇ ਥਾਣਾ ਛੱਡੇ ਸੀ ਉਹਨੇ ਚਾਹ ਲਿਆਈ ਚਾਹ ਸਲਵਰ ਦਾ ਗਲਾਸ ਐਡਾ ਭਰ ਕੇ ਬੈਠਾ ਆ ਨਾਲੇ ਸੁਰਕੀ ਜਾਵੇ ਨਾਲੇ ਨਾਲ ਕੀ ਭਰੇ ਤੂੰ ਦੇ ਦੇਵੇ ਨਾਲੇ ਸੁਰਕੀ ਤਿੰਨਾਂ ਨੂੰ ਸ਼ਾਹ ਕਾਜੀ ਕਰਤਾ ਚੀਨਾ ਕਾਲਾ ਚੀਨਾ ਤਿੰਨ ਛੱਡੇ ਸੀ ਬਾਬੇ ਸੁਲੇਮਾਨ ਨੇ ਤਿੰਨਾਂ ਨੂੰ ਇੱਕ ਇੱਕ ਨਲਕੀ ਦੇ ਦਿੱਤੀ ਚਾਹ ਦੀ ਕਸਮੇ ਚਾਹ ਦੀ ਮੇਰੇ ਕੋਲ ਬੈਠਾ ਦਿੱਤੀ ਯਾਰ ਕਣੀਓ ਪੁੱਛੇ ਤਾਂ ਗੱਲ ਸੁਣੀ ਹੋਈ ਦੋਵੇਂ ਅਸੀਂ ਖੁੱਡੇ 'ਚ ਬੈਠੇ ਬਾਹਰੋਂ ਮੈਂ ਵਾਜਾ ਮੈਂ ਆਖਾਂ ਵੀ ਆਪਾਂ ਚਲੀਏ ਕਵੇਲਾ ਹੋ ਗਿਆ ਜਦੋਂ ਬੈਠੇ ਆ ਗਏ ਉਦੋਂ ਚੰਗੇ ਭਲੇ ਜਦੋਂ ਬੈਠੇ ਆ ਗਏ ਉਹਦੀ ਦੀਦੀ ਨਲਕੀ 'ਚ ਪਾਣੀ ਦੀ ਨਹੀਂ ਨਹੀਂ रड़े बच्चे उड़ाए ने अच्छा उन्हें कबूतर जो सख्त बड़े सी नहीं कुछ आप काली नोक खटिया अखां सफेद चिट्टा ठीक जेड़ा हुण सी साडे कोले ते मुख्तियार है पठियाला ओने कल्या सी कित्थों दा बच्चा अडे ला लिया बच्चा योग बाजिया छुटन लग ये गल फिर मेरे घर 20 साल दी है मुख्तियार वाली तो निकल गया नवे सतासी आ गया सपोर्ट सी कुछ नहीं बचा ये तीन दिन उठ रहा मैं ना
खाने वालों इतो तैयार होते टुरे जांदा। अच्छा, ते इतो सीधा आवे पिया। मैं के पुत्रु है, मैं भाई मारी आर फार ये मैं तो पुत्रा में कची नहीं, मैं कची नहीं। वो मेरे को बैग जब मैं तो ला के उत्ते चढ़ जा ते पौड़ी फाड़ी ते पाली कभी अमू जी रसा पालिया ਉਹ ਮੈਂ ਪਜਾ ਰਿਹਾ ਕਿ ਕੋਤਰੇ ਤੋਂ ਅੱਛਾ ਸਿੱਧਾ ਨਾਨਵੇਂ ਨਾਨਵੇਂ ਹੋ ਜਾਂਦੇ ਕੋੜੀ ਦੇ। ਹਾਂ ਅੱਛਾ ਅੱਛਾ, ਕੋੜੀਆਂ ਤੇ ਜਾਂਦੇ ਸਨ। ਉਹ ਆ ਗਿਆ ਇੱਥੇ ਸਾਹ, ਨਹੀਂ ਫਾਇਦੀ ਕੋੜੀ ਹੁੰਦੀ ਸੀ। ਇੱਕ ਸਾਸੀ ਆ ਬੋਰਡ 'ਚ ਬਹਿ ਗਈ, ਬੋਰਡ 'ਚ ਬੈਠਾ ਤੇ ਉਹ ਕੰਮ ਬੋਰਡ 'ਚ ਬੈਠਾ ਮੈਨੂੰ ਦਿਸੇ ਦੁਸੇ ਨਾ ਤੇ ਜੋੜ ਪਿਆ ਫਿਰ ਵੀ ਚਾਰ ਕੁ ਗੇੜੇ ਲਿਓ ਉਸ ਪਰ ਕੋਠੇ ਤੇ ਗਏ ਕੁਛ ਹੋਰ ਖੜਾ ਸੀ ਬਾਬਾ ਇਹਦਾ ਸਾਰਾ ਮੈਂ ਪੁੱਤਰ ਪਾਏ ਤੇ ਮੈਂ ਚਲਾ ਉਹ ਜੋ ਆ ਚੜ੍ਹਾ ਲਿਆ ਹੀ ਨਾ ਉਹਨੇ ਫੜ ਲਿਆ ਬਾਜੀਆਂ ਛੁੱਟਾ ਕੂਤਰ ਸੀ ਕਲਾਮ ਕਰਦਾ ਸੀ ਅਲਿਆ ਲਿਆ ਨਾ ਉਹਨੇ ਜਵਾਗ ਨੂੰ ਉੱਤੋਂ ਫੜ ਕੇ ਮੈਨੂੰ ਫੜਿਆ ਤੇ ਮਰਨ ਵਾਲਾ ਤੈਨੂੰ ਦਿਨ ਭੁੱਕਣ ਪਾਉਣਾ ਕਰਨੀ ਇਹ ਫਿਰ ਉਹ ਤਾਂ ਮੈਂ ਉਹ ਕੋਸਾ ਜਿਹਾ ਪਾਣੀ ਕਰਾ ਦੇ ਤੇ ਉਹਨੂੰ ਦਿੱਤਾ ਕਰੀ ਲੈਣ ਇਹ ਫਿਰ ਉਹਦੇ ਪਿੱਛੇ ਬੱਚੇ ਕੱਢੇ ਜਿਹੜਾ ਕਬੂਤਰ ਸੀ ਮਤਲਬ ਉਹ ਬੱਚੇ ਗੱਲ ਰਹਿ ਗਈ ਆਪਣੀ ਜਿਹੜਾ ਕਰਾੜਾ ਵਾਲਾ ਕਬੂਤਰ ਸੀਗਾ ਤੁਸੀਂ ਪਿੱਛੋਂ ਕਢਾ ਕੇ ਲਿਆ ਚੋਰੀ ਉਹ ਫਿਰੋਜ਼ਪੁਰ 'ਚ ਕਢਾਇਆ ਨਾ ਨਹੀਂ ਇਹ ਮੈਨੂੰ ਨਹੀਂ ਪਤਾ ਬਾਬਰੀਆਂ ਦਾ ਸੀ ਬਾਬਰੀਆਂ ਦਾ ਸੀ ਇਹ ਬਾਬਰੀ ਉੱਥੇ ਪਤਾ ਨਹੀਂ ਕੇਰੀ ਬੈਠੇ ਸੀ ਕਿ ਕਿੱਥੇ ਸੀ ਉੱਥੋਂ ਤੁਹਾਡੇ ਆਂਢ ਗੁਆਂਢ ਹੋਣਗੇ ਕਿਤੇ ਆ ਉੱਥੋਂ ਇਹ ਪੁੱਛਿਆ ਨਹੀਂ ਸਹੀ ਸਹੀ ਬੋਗਾ ਅੱਬੇ ਬਹੁਤ ਹੋਏ ਤੋਂ ਪਿੱਛੇ ਫਿਰ ਮੈਂ ਵੀ ਆਉਂਦਾ ਜਾਂਦਾ ਰਿਹਾ ਉਹਦੇ ਕੋਲ ਇੱਥੇ ਵੀ ਆਉਂਦਾ ਰਿਹਾ ਉਹ ਫਿਰ ਇਹ ਜਿਹੜਾ ਬੱਚਾ ਤੁਹਾਨੂੰ ਦੱਸਿਆ 15,000 'ਚ ਉੱਥੇ ਛੱਡਿਆ ਉਹ ਵੀ ਉਹਦੇ ਕੋਲ ਰਹਿ ਗਿਆ ਉਹਨੇ ਚ ਕਬੂਤਰ ਇੱਕੋ ਹੀ ਦੁੜ ਗਈ ਬਸ ਦੋ ਮਰ ਗਏ ਪਿੱਛੇ ਬੋਗੇ ਕੋਲ ਗਏ ਦੁੜ ਗਏ ਕਰਮ ਪਾਲ ਉਹ ਜਾਂਦਾ ਰਿਹਾ ਕਰਮ ਤਾਂ ਮੈਂ ਤਾਂ ਚਾਹ ਗਈ ਪੈਂਟ ਸਤਵੰਜਾ ਪੈਂਟ